ਸਤਿ ਸ਼੍ਰੀ ਅਕਾਲ ਵੀਰ ਜੀ। ਕਈ ਵਾਰ ਕੀ ਆ ਵੀਰੇ, ਪੰਪ ਨਾ ਆਵਾਜ਼ ਕਰਦਾ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਿਸਟਮ ਹੈ ਕੀ ਆ, ਵੀ ਕੀ ਹੋਇਆ ਕੀ ਹੈ ਇਹਨੂੰ, ਪੰਪ ਨੂੰ ਆਵਾਜ਼ ਵੀ ਕਰਦਾ ਹੁੰਦਾ। ਅਤੇ ਕਈ ਵਾਰ ਆਹ ਗੰਨ ਦੇ ਵੱਜਦੀ, ਇੱਥੇ ਨਿਊਜ਼ਲ ਦੇ ਵੱਜਦੀ, ਪਾਣੀ ਨਿਕਲੀ ਜਾਂਦਾ ਹੁੰਦਾ ਆਪਦੇ ਆਪ ਹੀ। ਉਹਦਾ ਕਾਰਨ ਕੀ ਹੁੰਦਾ ਵਾ? ਕਈ ਵਾਰ ਜਿਵੇਂ ਟੱਲੀਆਂ ਜਿਹੀਆਂ ਖੜਕਾਊਗਾ ਪੰਪ, ਇੱਦਾਂ ਆਵਾਜ਼ ਹੀ ਆਉਂਦੀ ਹੁੰਦੀ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਹੁੰਦਾ ਵੀਰੇ, ਵੇਖੋ ਆਹ ਜਿਹੜੇ ਲੈਦਰ ਆ, ਇਹ ਆਹ ਵੇਖੋ ਇੰਨੀ ਢਿੱਲ ਆ ਇਹਨਾਂ ਦੇ ਵਿੱਚ, ਲੈਦਰਾਂ ਦੇ ਵਿੱਚ ਢਿੱਲ ਆ। ਕਲੱਚ ਵੀ ਕਹਿ ਦਿੰਦੇ ਕੋਈ ਕਿਵੇਂ ਚੱਲਦਾ ਵਾ, ਇਹਦੇ ਵਿੱਚ ਇੰਨੀ ਢਿੱਲ ਆ। ਹੁੰਦਾ ਕੀ ਆ, ਜਦੋਂ ਤੁਸੀਂ ਇਹਨੂੰ ਚਲਾਓਗੇ, ਜਦੋਂ ਢਿੱਲ ਆ ਇਹ ਐਂ ਖੁੱਲ੍ਹਾ ਹੀ ਰਹਿ ਜਾਂਦਾ। ਉਹ ਤੋਂ ਬਾਅਦ 'ਚ ਵੀ ਫਿਰ ਜਦੋਂ ਖੁੱਲ੍ਹਾ ਰਹਿੰਦਾ ਵਾ ਤਾਂ ਇਹ ਕੌਲੀ ਦੇ ਵਿੱਚ ਖੁੱਲ੍ਹ ਜਾਂਦਾ। ਇੱਦਾਂ ਉਹ ਖੁੱਲ੍ਹਾ ਹੀ ਰਹਿੰਦਾ ਵਾ। ਜਦੋਂ ਰੇਸ ਘੱਟ ਆ ਤਾਂ ਵੀ ਉਹਨੇ ਪਾਣੀ ਮੂਹਰੇ ਕੱਢ ਕੇ ਹੀ ਜਾਣਾ, ਕਿਉਂਕਿ ਕੌਲੀ ਨੇ ਚੱਲੀ ਰਹਿਣਾ ਵਾ। ਇਹਨੇ ਖੁੱਲ੍ਹਾ ਰਹਿਣਾ, ਕੌਲੀ ਨੇ ਚੱਲਦੀ ਰਹਿਣਾ, ਤਾਂ ਕਰਕੇ ਉਹ ਗਾਂਹ ਅੱਗੇ ਪਾਣੀ ਉਹਨੇ ਕੱਢੀ ਜਾਣਾ। ਅਤੇ ਉਦੋਂ ਤੁਸੀਂ ਵੀਰੇ ਵਿਦ ਨਟ ਵੀ ਚੇਂਜ ਕਰ ਦਿੰਦੇ ਆ, ਵਾਸ਼ਲਾਂ ਵੀ ਚੇਂਜ ਕਰ ਦੇਣੀਆਂ। ਇਹਦੇ ਵਿੱਚ ਵਾਸ਼ਲਾਂ ਹੁੰਦੀਆਂ ਵਾ ਅਤੇ ਲੈਦਰ ਇਹ ਨਵੇਂ ਪਾ ਦੇਣੇ ਆ, ਕਿਉਂਕਿ ਇਹਨਾਂ ਦੇ ਜਿਹੜੇ ਸੁਰਾਖ ਹੁੰਦੇ ਆ ਨਾ ਉਹ ਖੁੱਲ੍ਹ ਜਾਂਦੇ ਆ। ਉਹ ਨਵੇਂ ਪਾ ਦਿਆ ਕਰੋ, ਫਿਰ ਪੂਰਾ ਵਧੀਆ ਇੰਜਨ ਦੀ ਸਟਾਰਟਿੰਗ ਵੀ ਸਹੀ ਹੋ ਜਾਂਦੀ ਹੈ। ਸਾਰਾ ਕੁਛ ਤਕਰੀਬਨ ਇੱਕ ਚੀਜ਼ ਨਾਲ ਜੁੜਿਆ ਹੁੰਦਾ ਇਹਦੇ 'ਚ। ਠੀਕ ਹੈ ਵੀਰ ਜੀ, ਧੰਨਵਾਦ।